मेरी मदर ने मेरे मदर ने कहा चलो मम्मी फार्म भरा लिया मम्मी कहते मैं आज मैं काम चल गया तो 2 महीने पहले गया मेरा ना मीटर अप्लाई हो कैंसल हो गया एनओसी करके 2021 ਦੇ ਵਿੱਚ ਤੇ ਉਹ ਮੈਂ ਸਰ ਐਸਡੀਐਮ ਸਾਹਿਬ ਕੋਲ 2 ਵਾਰੀ ਗਿਆ ਸਰ ਕਹਿੰਦੇ ਤੁਸੀਂ ਐਨਓਸੀ ਲਿਆਓ ਤੁਸੀਂ ਅੱਜ ਭਰ ਦਾਂਗੇ ਮੈਂ ਕੱਲ ਗਿਆ ਮੈਂ ਕਿਹਾ ਸਰ ਤੁਸੀਂ ਆਹੀ ਰਸੀਦ ਤੇ ਮੇਰਾ ਹੁਣ ਮੀਟਰ ਲਾ ਦਿਓ ਸਰ ਕਹਿੰਦੇ ਨਹੀਂ ਹੁਣ ਤੁਹਾਡਾ ਕੈਨਸਲ ਹੋ ਗਿਆ ਬਟ ਉਹੀ ਜਿਹੜੀ ਤੁਹਾਡੀ ਸਿਕਿਉਰਿਟੀ ਹੈ ਉਹ ਸੀਲ ਸੰਭਾਲ ਕੇ ਰੱਖੋ ਤੁਹਾਡੀ ਸਿਕਿਉਰਿਟੀ ਆਪਾਂ ਸਮਝ ਗਏ ਸਰ ਮੈਂ ਉਹੀ ਗੱਲ ਕਹੀ ਮੈਂ ਕਿਹਾ ਸਰ ਸਿਕਿਉਰਿਟੀ ਐਡਜਸਟ ਹੋ ਜਾਏਗੀ ਮੈਂ ਕੱਲ ਸਰ ਇਹਨਾਂ ਨੂੰ ਇਹੀ ਗੱਲ ਕਹੀ ਭੱਜ ਗਿਆ ਬਈ ਮੈਂ ਸਰ ਕੱਲ ਇਹਨਾਂ ਨੂੰ ਇਹੀ ਗੱਲ ਕਹੀ ਸਰ ਕਹਿੰਦੇ ਕੋਈ ਨਾ ਤੁਸੀਂ ਕੱਲ ਆਓ ਜੀ ਫਾਰਮ ਦੇ ਕੇ ਆ ਬੰਦਾ ਜਲਦੀ ਭੱਜ ਗਿਆ ਸੀ ਚਲੋ ਐਸਐਸ ਸਾਹਿਬ ਇੱਕ ਝੂਠਾ ਜਿਹਾ ਕੀ ਕਹਿਣਾ ਚਾਹੋਗੇ ਬਸ ਇਹੀ ਹੈ ਜੀ ਥੋੜਾ ਵੇਟ ਕਰੋ ਜੋ ਵੀ ਪੰਜਾਬ ਸਰਕਾਰ ਦੀ ਹਦਾਇਤਾਂ ਹੋਣਗੀਆਂ ਉਹਦੇ ਉਸ ਹਿਸਾਬ ਨਾਲ ਸਾਰਿਆਂ ਦੇ ਮੀਟਰ ਲੱਗ ਪਤਾ ਕਿਤਾ ਲੱਗ ਪਾਊਗਾ ਮਾਂ ਸਾਹਮਣੇ ਦੁਬਾਰਾ ਤਾਂ ਚੈਨਲ ਤੇ ਆਣਾ ਨਹੀਂ ਕਿ ਮਤਲਬ ਆ ਜਾਏਗਾ ਜੀ ਅਸੀਂ ਪੂਰਾ ਉਹਦੇ ਜਦੋਂ ਉਹਦਾ ਨੋਟੀਫਿਕੇਸ਼ਨ ਆ ਗਿਆ ਜਾਂ ਕੋਈ ਆਰਡਰ ਆ ਗਿਆ ਆਪਾਂ ਪੂਰੀ ਉਹਦੀ ਐਡਵਰਟਾਈਜ਼ਮੈਂਟ ਕਰਾਂਗੇ ਸਾਰੇ ਲੋਕਾਂ ਨੂੰ ਜਾਣਕਾਰੀ ਦੇਵਾਂਗੇ ਅਖਬਾਰਾਂ 'ਚ ਵੀ ਆ ਜਾਏਗਾ ਬਿਲਕੁਲ ਠੀਕ ਇਹ ਬਹੁਤ ਵਧੀਆ ਗੱਲ ਹੈ ਸਾਰੇ ਜ਼ਿਆਦਾ ਹੋਣੇ ਆ ਅਸੀਂ ਕੈਂਪ ਵੀ ਲਾਉਣੇ ਆ ਵੀ ਸਲਾਹ ਕੀਤੀ ਫਿਰ ਕੈਂਪ ਵੀ ਲਾ ਦਾਂਗੇ ਫੀਲਡ ਦੇ ਵਿੱਚ ज्यादा ज्यादा वीडियो की शेयर करना ज्यादा ज्यादा आगे मैं बढ़ाना कितने दिन से दौड़ रही हूँ मैं